ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ PBC ਨਿਊਜ਼ ਤੇ ਪ੍ਰੋਗਰਾਮ PBC ਗੈਜਟ ਅਨਬਾਕਸਿੰਗ ਦੇ ਵਿੱਚ ਵਿਖਾ ਰਹੇ ਹਾਂ। ਅੱਜ ਸਾਡੇ ਕੋਲ ਦੋ ਫੋਨ ਹੈਗੇ ਆ ਜੋ ਨਵੇਂ ਆਏ ਆ, 13 ਐਪਲ 13 Pro Max। एक साढ़े को 128 GB है तो एक साढ़े को 1 TB है, जिन्हों आप 1000 GB भी कह दें। तो आप अनबॉक्सिंग करते हैं। जो नवा कलर आया ब्लू, तो चलो देखते हैं की बनता। तुसी देख सकते हो कि जो फोन है ਇਹਦਾ ਨਿਊ ਕਲਰ ਹੈ ਜਿਹਨੂੰ ਸ਼ੇਰਾ ਬਲੂ ਕਿਹਾ ਜਾ ਰਿਹਾ ਇਸ ਟਾਈਮ। ਤੇ ਜੀ ਤੁਹਾਨੂੰ ਦਿਖਾ ਸਕਦੇ ਹਾਂ ਇਹਦੇ ਵਿੱਚ ਕੀ ਸਾਨੂੰ ਨਾਲ ਮਿਲਿਆ ਹੈ। C ਟਾਈਪ ਡਾਟਾ ਕੇਬਲ ਮਿਲੀ ਹੈ ਜੋ ਕਿ ਪੁਰਾਣੇ ਆਈਫੋਨ ਜਾਂ 11 ਜਾਂ 12 ਸੀਰੀਜ਼ ਦੇ ਵਿੱਚ C ਟਾਈਪ ਚਾਰਜਰ ਨੂੰ ਸਪੋਰਟ ਕਰਦੀ ਹੈ। ਤੇ ਜੋ ਦੂਸਰੀ ਸਾਨੂੰ ਨਾਲ ਮਿਲਿਆ ਉਹ ਜੈਕ ਮਿਲਿਆ ਜਿਹਨੂੰ ਆਪਾਂ ਸਿਮ ਕੱਢਣ ਵਾਸਤੇ ਯੂਜ਼ ਕਰਦੇ ਹਾਂ ਜੈਕ ਨੂੰ। ਤੇ आओ आप फोन दोबारा खोल के देखते हैं कि की फोन दे विच है। ਤੁਸੀਂ ਵੇਖ ਸਕਦੇ ਹੋ ਫੋਨ ਕਿਵੇਂ ਸਟਾਰਟ ਹੋ ਰਿਹਾ ਸਾਰੀ ਲੈਂਗੁਏजेस ਦੇ ਵਿੱਚ।